सत श्रीकाल फ्रेंड्स, मैं हरप्रीत, वेलकम है थोड़ा मेरे चैनल च। लैट्स कुक टुगेदर विद रितू। आओ अज असी बनाने क्रिस्पी कचौरी, खस्ता एकदम कचौरी बनावांगे। आओ वेखिए फिर किवें बनाउणी है। लग रही है ना सोहनी, वधिया बाजार वांगू। इदां ही असी बना के सारियां तैयार कर लैणियां है। मैं एक बोल लिया, ये मैं 1.5 कप मैदा पा रही हूँ। तो हम ये असं पावे अजवाइन, फिर स्वाद अनुसार जरा नमक पावे। नमक तुम अपना हिसाब न रखियो, क्योंकि असी जी पिठी बनानी है फिलिंग पाने वास्ते भी नमक होगा, तो हिसाब से ही रखियो। इन मिक्स कर दिता, तो उस तो बाद फिर ये मैं 2 टेबल स्पून ऑयल पा रही हूँ। तुसी जे तुहानू ऑयल दा नहीं पता लगता तो थोड़ा थोड़ा करके तुसी ऑयल पा सकते हो। तो इनू इस तरह मलना है, पहला इनू इस तरह इनू मल के सारा मिक्स करके ऑयल, तो इदां ही इनू एक हाथ दे विच लै के देखना है कि ये सही बनता पे। साडा आटा कितने तेल ज़्यादा तो नहीं है, कितने घट तो नहीं है। जे घट होएगा तो इदा मुट्ठी के विच नहीं आना उन्हें, तो तुसी थोड़ा जिहा ऑयल ऐड कर सकते हो। जे तो असी ऑयल की जगह घ्यो भी लै सकते हैं, बट ओलिव ऑयल ना लियो क्योंकि उहदे विच स्मैल आती है। तो रिफाइंड ऑयल या घ्यो, ठीक है। तो उस तो बाद हुण मैं इहदे विच थोड़ा थोड़ा करके पानी ऐड करांगी। असी पानी भी जो ऐड करांगे उदों भी सानू गुनना नहीं है, इस तरह ही इहनू मली जाना है बिल्कुल। तो इहदा एकदम रफली असी ना डो तैयार करना है, एकदम गुनना नहीं हैगा। जिद्दां असी मुक्की मार के आटा गुनदे हां ना, उस तरह नहीं गुनना इहनू, इदां इहनू गुनी जाना है। इहनू थोड़ा थोड़ा पानी पा के इहने आपे जुड़ी जाना नाल। आटा दे विच सब तो मेन है कि तुसी आटा किस तरह का गुन्नया। आटा वधिया गुन्नोगे तो तुहाडियां वधिया कचौरियां फुलनगियां ते खस्ता बननगियां, ठीक है। जिद्दां बाजार च सानू खाण नूं मिलदी है ना, उदां ही सेम। ते जे आटा नहीं साडा सही ते तुहाडियां कचौरियां बिल्कुल भी सही नहीं बननियां, वो पूड़ियां बन जाणगियां। इस करके आटे नूं चंगी तरह इदां ही गुन्नना तुसी, जिद्दां मैं गुन्नया। आखो मैं इहदे विच मुक्की नहीं मारनी, मुक्की बिल्कुल नहीं मारनी ये विच। तो इदा इनू बस पट्ठा जहा कर देना, तो बस साडा आटा तैयार है। हाँ जी फ्रेंड्स, हुण असी करांगे स्टार्ट अपनी मिठी बनाउणी। तो ये मैं 1 टीस्पून लई है सौंफ, 1 टीस्पून ही लिया मैं आमचूर, 1/2 टीस्पून लिया मैं गरम मैं हल्दी लई है, तो 1/2 चम्मच मैं लई है लाल मिर्च पाउडर, तो धनिया पाउडर मैं 1 चम्मच लिया, कसूरी मेथी मैं 1 चम्मच लई है, तो लई है 1/2 चम्मच मैं अजवाइन लई है, 1 चम्मच मैं लई है जीरा, तो नमक लिया है स्वाद अनुसार, तो इतने मैं लिया थोड़ा जिहा धनिया, तो ये लिया मैं 1 टेबल स्पून जिहड़ा है वह लिया बेसन का। तो ये मैं मूंगी की दाल लई है, इनू मैं धो के, तो इनू मैं पी लिया 2 घंटिया लई, तो ये बिल्कुल रेडी है। हुण असी इनू ब्लेंड करना है, ब्लेंड इनू बिल्कुल पेस्ट नहीं बनाउणा, इदा दरड़ फड़ड़ रखना, ठीक है। इस तरह इहदे विच जिद्दां दिखा रही हां ना मैं, इस तरह रखना है इनू। पैन दे विच 1 टेबल स्पून मैं ऑयल पाया, तो इहदे विच जिहड़े मसाले सीगे सारे मैं ऐड कर ले है। तो बिल्कुल इनू लो ते रखना है, नहीं तो तुहाडे मसाले जिहड़े आ सड़ जाणगे। तो इनू हल्का जिहा सौटे कर लेना,
ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਆਪਣਾ 1 ਟੇਬਲ ਸਪੂਨ ਜਿਹੜਾ ਹੈਗਾ ਹੈ ਬੇਸਨ। ਹੁਣ ਇਹਨੂੰ ਵੀ 1 ਡੇਢ ਮਿੰਟ ਲਈ ਇਹਨੂੰ ਭੁੰਨਣਾ ਅਤੇ ਉਸ ਤੋਂ ਬਾਅਦ ਇਹਦਾ ਕਲਰ ਚੇਂਜ ਹੋ ਜਾਣਾ ਵਾ ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਕਿ ਇਹਦੇ ਵਿੱਚੋਂ ਮਤਲਬ ਸਮੈਲ ਨਾ ਆਵੇ ਬੇਸਣ ਦੀ, ਕੱਚੇ ਬੇਸਣ ਦੀ। ਆਹ ਵੇਖੋ, ਇਹ ਬਿਲਕੁਲ ਰੋਸਟ ਹੋ ਗਿਆ ਬੇਸਣ ਸਾਡਾ, ਅਤੇ ਹੁਣ ਇਹਦੇ ਵਿੱਚ ਅਸੀਂ ਦਾਲ ਪਾ ਦੇਣੀ ਹੈ। ਦਾਲ ਨੂੰ ਉਦੋਂ ਤੱਕ ਅਸੀਂ ਪਕਾਉਣਾ ਹੈ ਜਦੋਂ ਤੱਕ ਇਹਦਾ ਜਿਹੜਾ ਵਿੱਚ ਮੋਇਸਚਰ ਹੈਗਾ ਨਾ, ਬਿਲਕੁਲ ਇਹਦਾ ਜਿਹੜਾ ਪਾਣੀ ਹੈਗਾ ਉਹ ਬਿਲਕੁਲ ਸੁੱਕ ਨਾ ਜਾਵੇ। ਅਤੇ ਦਾਲ ਜਦੋਂ ਅਸੀਂ ਭੇਂ ਕੇ ਰੱਖਣੀ ਹੈ ਨਾ, ਅਤੇ ਜਦੋਂ ਭੇਂ ਕੇ ਅਸੀਂ ਕੱਢ ਲੈਣੀ ਹੈ ਪਾਣੀ ਵਿੱਚੋਂ, ਉਹਦੇ ਵਿੱਚ ਕੋਸ਼ਿਸ਼ ਕਰਿਓ ਕਿ ਪਾਣੀ ਬਿਲਕੁਲ ਵੀ ਨਾ ਰਵੇ, ਨਹੀਂ ਤਾਂ ਤੁਹਾਡੀ ਦਾਲ ਜਿਹੜੀ ਹੈ ਸਹੀ ਨਹੀਂ ਰਹਿਣੀ ਹੈਗੀ। ਠੀਕ ਹੈ, ਇਹਦੇ ਵਿੱਚ ਹੁਣ ਮੈਂ ਧਨੀਆ ਐਡ ਕਰ ਲਿਆ ਅਤੇ ਇਹਨੂੰ ਮੈਂ ਹੁਣ ਭੁੰਨਦੀ ਪਈ ਹਾਂ। ਇਹਨੂੰ 3 ਤੋਂ 4 ਮਿੰਟ ਲੱਗਣਗੇ ਅਤੇ ਇਹਨੇ ਬਿਲਕੁਲ ਇੱਕਦਮ ਠੀਕ ਹੋ ਜਾਣਾ ਦਾਲ ਨੇ, ਜਿੱਦਾਂ ਹੁਣ ਇਹਦੇ ਵਿੱਚ ਮੋਇਸਚਰ ਲੱਗ ਰਿਹਾ ਨਾ, ਆਹ ਦੇਖੋ ਬਿਲਕੁਲ ਠੀਕ ਹੋ ਗਿਆ ਨਾ, ਇਕੱਲੀ ਇਕੱਲੀ ਦਾਲ ਨਜ਼ਰ ਆ ਰਹੀ ਆ। ਅਤੇ ਇੱਦਾਂ ਹੀ ਇਹਦੀ ਫਿਲਿੰਗ ਤਿਆਰ ਹੁੰਦੀ ਹੈ ਅਤੇ ਤੁਹਾਡੀ ਫਿਲਿੰਗ ਤਿਆਰ ਹੋਏਗੀ ਵਧੀਆ ਤਰੀਕੇ ਨਾਲ, ਆਟਾ ਵੀ ਤੁਹਾਡਾ ਬਿਲਕੁਲ ਵਧੀਆ ਤਿਆਰ ਹੋਏਗਾ ਅਤੇ ਤੁਹਾਡੀਆਂ ਕਚੋਰੀਆਂ ਫਿਰ ਬਹੁਤ ਵਧੀਆ ਬਣਨਗੀਆਂ। ਆਹ ਵੇਖੋ, ਹੁਣ ਜਿਹੜਾ ਆਟਾ ਰੱਖਿਆ ਸੀ ਰੈਸਟ ਕਰਨ ਲਈ, ਉਹਨੂੰ ਹਲਕਾ ਜਿਹਾ ਇੱਦਾਂ ਮਲਣਾ, ਬਿਲਕੁਲ ਹਲਕਾ ਜਿਹਾ ਹੀ ਮਲਣਾ, ਜ਼ਿਆਦਾ ਨਹੀਂ ਮਲਣ ਦੀ ਲੋੜ। ਇਹਨੂੰ ਹਲਕਾ ਜਿਹਾ ਮਲ ਕੇ ਅਤੇ ਇਹਨੂੰ ਹਲਕਾ ਜਿਹਾ ਮਲ ਕੇ ਫਿਰ ਅਸੀਂ ਇੱਦਾਂ ਦੇ ਪੇੜੇ ਕਰ ਲੈਣੇ ਆ। ਅਤੇ ਆਹ ਹੁਣ ਵੇਖੋ, ਬਿਲਕੁਲ ਸਕਿਪ ਨਾ ਕਰਿਓ, ਬਿਲਕੁਲ ਦੇਖਿਓ ਇਹਨੂੰ ਮੈਂ ਕਿੱਦਾਂ ਬਣਾਈ ਹੈ ਅਤੇ ਕਿੱਦਾਂ ਮੈਂ ਫੋਲਡ ਕੀਤੀ ਹੈ। ਅਤੇ ਜੇ ਤੁਸੀਂ ਇਸ ਤਰੀਕੇ ਨਾਲ ਫੋਲਡ ਕਰੋਗੇ ਤਾਂ ਤੁਹਾਡੀ ਜਿਹੜੀ ਹੈ ਫਿਲਿੰਗ ਬਾਹਰ ਨਹੀਂ ਨਿਕਲੇਗੀ ਅਤੇ ਕਚੌੜੀ ਤੁਹਾਡੀ ਖੁੱਲ੍ਹੇਗੀ ਵੀ ਨਹੀਂ। ਕਈਆਂ ਦੀ ਕਚੌੜੀ ਹੁੰਦੀ ਹੈ ਫਰਾਈ ਕਰਦੇ ਟਾਈਮ ਖੁੱਲ੍ਹ ਜਾਂਦੀ ਹੈ। ਆਹ ਵੇਖੋ, ਇਸ ਤਰ੍ਹਾਂ ਇਹਨੂੰ ਬੰਦ ਕਰਨਾ। ਪਹਿਲਾਂ ਮੈਂ ਇਸ ਤਰ੍ਹਾਂ ਇਹਨੂੰ ਬੰਦ ਕੀਤਾ, ਫਿਰ ਇਹਨੂੰ ਮੈਂ ਗੋਲ ਸ਼ੇਪ 'ਚ ਕਰਦੀ ਪਈ ਹਾਂ ਬੰਦ। ਜੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕਰਦੇ ਹੋ, ਬੰਦ ਕਰਦੇ ਹੋ, ਤਾਂ ਇਹ ਕਦੀ ਵੀ ਨਹੀਂ ਖੁੱਲ੍ਹੇਗੀ। ਵੇਖੋ, ਰੈਡੀ ਹੋ ਗਈ ਹੈ ਹੁਣ। ਅਤੇ ਇਹਨੂੰ ਹਲਕਾ ਜਿਹਾ ਪ੍ਰੈਸ ਕਰਨਾ ਹੈ ਅਸੀਂ ਇਸ ਤਰੀਕੇ ਨਾਲ, ਅਤੇ ਬਸ ਤਿਆਰ ਹੈ ਸਾਡੀ ਕਚੌੜੀ। ਅਤੇ ਇਸੇ ਤਰ੍ਹਾਂ ਬਾਕੀ ਵੀ ਸਾਰੀਆਂ ਅਸੀਂ ਕਰ ਲੈਣੀਆਂ। ਠੀਕ ਹੈ, ਇੱਕ ਮੈਂ ਤੁਹਾਨੂੰ ਹੋਰ ਇੱਕ ਬਣਾ ਕੇ ਦਿਖਾ ਰਹੀ ਹਾਂ। ਅਤੇ ਆਹ ਵੇਖੋ, ਇਹਨੂੰ ਵਿੱਚੋਂ ਬਿਲਕੁਲ ਨਹੀਂ ਪ੍ਰੈਸ ਕਰਨਾ, ਬਸ ਸਾਈਡਾਂ ਤੋਂ ਹੀ ਕਰੀ ਜਾਣਾ ਇਹਨੂੰ, ਵਿੱਚੋਂ ਬਿਲਕੁਲ ਵੀ ਨਹੀਂ ਪ੍ਰੈਸ ਕਰਨਾ। ਵਿੱਚੋਂ ਬਿਲਕੁਲ ਵੀ ਆਪਣੀ ਜਿਹੜੀ ਰੋਟੀ ਹੈ ਨਾ, ਬਿਲਕੁਲ ਵੀ ਪ੍ਰੈਸ ਨਹੀਂ ਕਰਨੀ ਹੈਗੀ, ਉੱਤੇ ਹੀ ਰਹਿਣ ਦੇਣੀ ਹੈ, ਸਾਈਡਾਂ ਤੋਂ ਹੀ ਅਸੀਂ ਪ੍ਰੈਸ ਕਰਨੀ ਹੈ। ਅਤੇ ਆਹ ਹੁਣ ਇਹਦੇ ਵਿੱਚ ਫਿਲਿੰਗ ਪਾ ਲਈ ਹੈ ਮੈਂ, ਅਤੇ ਫੋਲਡ ਕਰ ਦਿੱਤੀ ਹਾਂ। ਦੇਖੋ, ਧਿਆਨ ਨਾਲ ਦੇਖੋ, ਦੇਖੋ ਹੋ ਗਈ ਤਿਆਰ। ਬਸ ਇਹਨੂੰ ਹੱਥ 'ਤੇ ਰੱਖ ਕੇ ਅਤੇ ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰਨ ਦੀ ਲੋੜ ਹੈ ਅਤੇ ਬਸ ਰੈਡੀ ਹੋ ਗਈ। ਹੁਣ ਇਹਨੂੰ ਅਸੀਂ ਫਰਾਈ ਕਰਨਾ ਹੈ, ਫਰਾਈ ਕਰਨਾ। ਅਤੇ ਕਚੌੜੀਆਂ ਤੁਸੀਂ ਉਨੀਆਂ ਕਿ ਪਾਓ ਜਿੰਨੀਆਂ ਕਿ ਤੁਹਾਡੇ ਤੇਲ ਦੇ ਵਿੱਚ ਆ ਰਹੀਆਂ ਨੇ, ਜ਼ਿਆਦਾ ਪਾਉਣ ਦੀ ਨਹੀਂ ਲੋੜ ਹੈਗੀ, ਮੁੜ ਕੇ ਕਚੌੜੀਆਂ ਜਿਹੜੀਆਂ ਤੁਹਾਡੀਆਂ ਫੁੱਲਣਗੀਆਂ ਨਹੀਂ। ਅਤੇ ਤੇਲ ਜਿਹੜਾ ਹੈ, ਅਤੇ ਬਿਲਕੁਲ ਹਜੇ ਡੁੱਬੀਆਂ ਹੋਈਆਂ ਵਿੱਚ, ਅਤੇ ਤੇਲ ਅਸੀਂ ਬਿਲਕੁਲ ਸਲੋ 'ਤੇ ਲੈਣਾ। ਪਹਿਲਾਂ ਮੈਂ ਇਹਨੂੰ ਤੇਜ਼ ਕਰਕੇ ਸਾਰਾ ਗਰਮ ਕਰ ਲਿਆ ਸੀ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਘੱਟ ਕਰ ਲਿਆ ਸੀ, ਬਿਲਕੁਲ ਘੱਟ ਸੇਕ 'ਤੇ ਅਸੀਂ ਬਣਾਉਣਾ ਇਹਨਾਂ ਨੂੰ। ਅਤੇ ਜਦੋਂ ਥੋੜ੍ਹਾ ਥੋੜ੍ਹਾ ਅੱਜ ਤਾਂ ਹੁਣ ਇਹਦੇ ਬਬਲਸ ਉੱਠਣੇ ਸ਼ੁਰੂ ਹੋ ਗਏ, ਇਹਨਾਂ ਨੇ ਆਪੇ ਉੱਤੇ ਆ ਗਈਆਂ, ਆ ਜਾਣਾ ਇਹਨਾਂ ਨੇ ਆਪੇ ਉੱਤੇ ਆ ਜਾਣਾ, ਦੇਖ ਲਓ ਆ ਗਈਆਂ ਨਾ ਉੱਤੇ। ਅਤੇ ਇਸ ਤੋਂ ਬਾਅਦ ਤੁਸੀਂ ਥੋੜ੍ਹਾ ਆਪਣਾ ਗੈਸ ਦਾ ਜਿਹੜਾ ਫਲੇਮ ਹੈ ਉਹ ਥੋੜ੍ਹਾ ਜਿਹਾ ਮੀਡੀਅਮ ਕਰ ਸਕਦੇ ਹੋ। ਮੈਨੂੰ ਕਚੌੜੀਆਂ ਬਣਾਉਣ 'ਚ 10 ਮਿੰਟ ਲੱਗ ਗਏ ਸੀ ਅਤੇ ਵਧੀਆ ਤਰੀਕੇ ਨਾਲ ਤਿਆਰ ਹੋ ਗਈਆਂ ਸੀ। ਵੇਖੋ ਤੁਹਾਡੇ ਸਾਹਮਣੇ ਆ, ਕਲਰ ਚੇਂਜ ਹੋਣ ਲੱਗ ਪਿਆ ਇਹਦਾ। ਅਤੇ ਜਦੋਂ ਇੱਦਾਂ ਆ ਥੋੜ੍ਹੀਆਂ ਜਿਹੀਆਂ ਫੁੱਲ ਜਾਣਗੀਆਂ ਅਤੇ ਉਸ ਤੋਂ ਬਾਅਦ ਅਸੀਂ ਜਿਹੜਾ ਫਲੇਮ ਹੈ ਥੋੜ੍ਹਾ ਜਿਹਾ ਹਾਈ ਕਰ ਲਵਾਂਗੇ। ਅਤੇ ਆਹ ਵੇਖੋ, ਕਲਰ ਚੇਂਜ ਹੋ ਗਿਆ ਇਹਦਾ, ਅਤੇ ਕਿੰਨੀਆਂ ਸੋਹਣੀਆਂ ਫੁੱਲ ਕੇ ਤਿਆਰ ਹੋ ਗਈਆਂ।
ਫਰਾਈ ਕਰਨ ਲਈ ਵੀ ਪੇਸ਼ੈਂਸ ਚਾਹੀਦੇ ਆ, ਮਤਲਬ ਤੁਸੀਂ ਜੇ ਇਹਨੂੰ ਫਰਾਈ ਕਰਦੇ ਪਏ ਹੋ ਤਾਂ ਕਾਫੀ ਟਾਈਮ ਲੱਗ ਜਾਏਗਾ ਉੱਦਾਂ ਇਹਨੂੰ ਫਰਾਈ ਹੋਣ 'ਚ। ਜੇ ਤੁਸੀਂ ਕਾਹਲੀ ਕਾਹਲੀ 'ਚ ਕਰ ਦੋਗੇ ਗੈਸ ਤੇਜ਼ ਕਰਕੇ, ਤਾਂ ਇਹਦਾ ਵਿਚਲਾ ਜਿਹੜਾ ਹੈ ਨਾ ਆਟਾ ਉਹ ਬਿਲਕੁਲ ਵੀ ਪੱਕੇਗਾ ਨਹੀਂ, ਉਹ ਕੱਚਾ ਰਹਿ ਜਾਏਗਾ। ਇਸ ਕਰਕੇ ਇਹਨੂੰ ਬਿਲਕੁਲ ਸਲੋ ਤੋਂ ਫਿਰ ਮੀਡੀਅਮ ਫਿਰ ਹਾਈ ਤੁਸੀਂ ਕਰ ਸਕਦੇ ਹੋ। ਹਾਂ ਵੇਖੋ ਮੇਰੀਆਂ ਸਾਰੀਆਂ ਕਚੋਰੀਆਂ ਬਣ ਕੇ ਤਿਆਰ ਹੋ ਗਈਆਂ, ਲੱਗ ਰਹੀਆਂ ਨਾ ਇੱਕਦਮ ਬਾਜ਼ਾਰ ਵਾਂਗੂ। ਤੁਸੀਂ ਵੀ ਘਰ ਟਰਾਈ ਕਰੋ ਅਤੇ ਵੇਖੋ ਕਿਵੇਂ ਦੀਆਂ ਬਣੀਆਂ ਕਚੋੜੀਆਂ, ਅਤੇ ਮੈਨੂੰ ਜ਼ਰੂਰ ਦੱਸਿਓ। ਓਕੇ ਫਰੈਂਡਸ, ਥੈਂਕ ਯੂ ਫੋਰ ਵਾਚਿੰਗ ਮਾਈ ਵੀਡੀਓ। ਬਾਏ ਬਾਏ।